ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਜਿੰਨੇ ਵੀ ਅਸੀਂ ਪੰਜਾਬ ਵਿੱਚ ਜਾਂ ਅਦਰ ਸਟੇਟਾਂ ਵਿੱਚ ਜਿੰਨੇ ਵੀ ਸਾਡੇ ਮਸੀਹੀ ਲੋਕ ਜਾਂ ਅਦਰ ਕਾਸਟ ਲੋਕ ਵੱਸਦੇ ਨੇ, ਸਾਰੇ ਹੀ ਭੈਣ ਭਰਾਵਾਂ ਅੱਗੇ ਮੇਰੀ ਰਿਕੁਐਸਟ ਆ, ਬੇਨਤੀ ਆ, ਅਸੀਂ ਜਾਣਦੇ ਹਾਂ ਕਿ ਜਿੰਨੇ ਵੀ ਸਾਡੇ ਮਸੀਹੀ ਲੋਕ ਨੇ ਇਹਨਾਂ ਉੱਤੇ ਤਰ੍ਹਾਂ ਤਰ੍ਹਾਂ ਦੇ ਅਤਿਆਚਾਰ ਹੁੰਦੇ ਨੇ, ਚਾਹੇ ਉਹ ਪੰਜਾਬ ਵਿੱਚ ਨੇ ਚਾਹੇ ਉਹ ਦੂਸਰੀਆਂ ਜਗ੍ਹਾ 'ਤੇ ਵੀ ਵੱਸਦੇ ਨੇ। ਅਸੀਂ ਜਾਣਦੇ ਕਿ ਮਸੀਹ ਹੋਣ ਦੇ ਨਾਤੇ ਪਿਤਾ ਜੀ ਅਸੀਂ ਤਰ੍ਹਾਂ ਤਰ੍ਹਾਂ ਦੇ ਨਾਲ ਅਸੀਂ ਇੰਨੀਆਂ ਵਿਰੋਧਤਾ ਝੱਲਦੇ ਹਾਂ, ਤਰ੍ਹਾਂ ਤਰ੍ਹਾਂ ਦੀਆਂ ਸਾਡੇ ਉੱਤੇ ਊਜਾਂ ਵੀ ਲੱਗਦੀਆਂ ਨੇ। ਜਿਸ ਤਰ੍ਹਾਂ ਕਿ ਪਰਮੇਸ਼ਰ ਨੂੰ ਵੀ ਇਹਨਾਂ ਲੋਕਾਂ ਨੇ ਸਪੇਅਰ ਨਹੀਂ ਕੀਤਾ, ਅਸੀਂ ਤਾਂ ਬਹੁਤ ਹੀ ਪਿੱਛੇ ਹਾਂ। ਅਸੀਂ ਜਾਣਦੇ ਹਾਂ ਸਾਰੇ ਪੰਜਾਬ ਦੇ ਲੋਕ ਔਰ ਦੂਸਰੀਆਂ ਸਟੇਟਾਂ ਦੇ ਲੋਕ ਵੀ ਔਰ ਜ਼ਿਲ੍ਹਿਆਂ ਦੇ ਲੋਕ ਵੀ, ਕਲੀਸੀਆ ਦੇ ਲੋਕ ਵੀ, ਤਰ੍ਹਾਂ ਤਰ੍ਹਾਂ ਦੀਆਂ ਸੰਸਥਾ ਦੇ ਲੋਕ ਵੀ, ਕਿ ਵਿਸ਼ਵ ਫਰੈਂਕੋ ਜਿਹੜੇ ਕਿ ਸਾਡੇ ਇਸ ਵਕਤ ਰੈਬਰ ਨੇ ਔਰ ਸਾਡੇ ਜਲੰਧਰ ਦੇ ਵਿੱਚ ਇੱਕ ਐਜ਼ ਏ ਸੰਤ ਐਜ਼ ਏ ਵਿਸ਼ਵ ਤੌਰ 'ਤੇ ਸਾਡੇ ਨਾਲ ਉਹ ਕੰਮ ਕਰਦੇ ਨੇ ਔਰ ਕਲੀਸੀਆ ਨੂੰ ਹਰ ਤਰ੍ਹਾਂ ਦੇ ਨਾਲ ਉਹ ਸਪੋਰਟ ਕਰਦੇ ਨੇ। ਜਿੰਨੇ ਵੀ ਸਾਡੇ ਧਾਰਮਿਕ ਸਥਾਨ ਨੇ, ਜਿੰਨੇ ਵੀ ਸਾਡੀਆਂ ਸੰਸਥਾ ਨੇ, ਸਕੂਲ ਕਾਲਜ ਜਾਂ ਕਿ ਕੋਈ ਪ੍ਰਚਾਰਕ ਸੰਸਥਾਵਾਂ ਚੱਲਦੀਆਂ ਨੇ, ਸਾਰੇ ਹੀ ਅਸੀਂ ਉਹਨਾਂ ਦੇ ਅੰਡਰ ਆ ਔਰ ਸਾਨੂੰ ਦੇਖਦੇ ਨੇ ਔਰ ਸਾਡੀ ਹਿਫਾਜ਼ਤ ਕਰਦੇ ਨੇ। ਔਰ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਿਹੜਾ ਅੱਜ ਵਿਸ਼ਵ ਸਭ ਹੁਣਾਂ ਉੱਤੇ ਇੱਕ ਆਰੋਪ ਲਗਾਇਆ ਗਿਆ ਹੈ ਉਹ ਬਿਲਕੁਲ ਸਰਾਸਰ ਗਲਤ ਆ, ਕਿਉਂਕਿ ਅਸੀਂ ਜਾਣਦੇ ਹਾਂ ਕਿ ਜਦੋਂ ਅਸੀਂ ਮਸੀਹ ਵਿੱਚ ਹਾਂ ਤਾਂ ਲੋਕ ਤਰ੍ਹਾਂ ਤਰ੍ਹਾਂ ਦੇ ਨਾਲ ਸਾਡੇ ਮਸੀਹਾਂ ਲੋਕਾਂ ਉੱਤੇ, ਮਸੀਹੀ ਪ੍ਰਚਾਰਕਾਂ ਦੇ ਉੱਤੇ, ਸੰਤਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਆਰੋਪ ਲਗਾਉਂਦੇ ਨੇ। ਅੱਜ ਮੇਰਾ ਭਰੋਸਾ, ਮੇਰਾ ਯਕੀਨ ਆ ਕਿ ਅਸੀਂ ਵਿਸ਼ਵ ਸਾਹਿਬ ਹੁਣਾਂ ਦੇ ਨਾਲ ਅਸੀਂ ਬਹੁਤ ਚਿਰਾਂ ਤੋਂ ਉਹਨਾਂ ਨੂੰ ਜਾਣਦੇ ਹਾਂ, ਅੱਜ ਦੇ ਨਹੀਂ ਬਲਕਿ ਕਾਫੀ ਦੇਰ ਤੋਂ ਅਸੀਂ ਵਿਸ਼ਵ ਸਾਹਿਬ ਹੁਣਾਂ ਨੂੰ ਜਾਣਦੇ ਹਾਂ ਔਰ ਜਿੰਨੇ ਉਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਸਾਡੀਆਂ ਸੰਸਥਾ ਦੇ ਕੰਮ ਕੀਤੇ, ਸਾਡੇ ਲੋਕਾਂ ਦੇ ਕੰਮ ਕੀਤੇ ਔਰ ਅੱਗੇ ਲੈ ਕੇ ਆਏ। ਇਸੇ ਤਰ੍ਹਾਂ ਹੀ ਪਿਤਾ ਜੀ ਪਰਮੇਸ਼ਰ ਦੇ ਨਾਲ ਜਿਸ ਤਰ੍ਹਾਂ ਯਸੂ ਮਸੀਹ ਨੇ ਮੋਢੇ ਨਾਲ ਮੋਢਾ ਡਾਹ ਕੇ ਪਿਤਾ ਜੀ ਉਹਨੇ ਕੰਮ ਕੀਤਾ ਸੀ ਅਤੇ ਲੋਕਾਂ ਨੇ ਸਪੇਅਰ ਨਹੀਂ ਕੀਤਾ, ਅੱਜ ਵੀ ਉਹ ਸਾਡੇ ਪਿਤਾ ਨੇ, ਅੱਜ ਅਸੀਂ ਉਹਨਾਂ ਨੂੰ ਉਹੀ ਪਿਤਾ ਦਾ ਦਰਜਾ ਦਿੰਦੇ ਹਾਂ ਜਦੋਂ ਅਸੀਂ ਉਹਨਾਂ ਦੇ ਬੱਚੇ ਹਾਂ। ਅੱਜ ਅਸੀਂ ਚਾਹੁੰਦੇ ਹੀ ਨਹੀਂ ਹਾਂ ਕਿ ਉਹਨਾਂ ਉੱਤੇ ਜੋ ਵੀ ਸਾਜਿਸ਼ ਕੀਤੀ ਗਈ ਆ, ਆਰੋਪ ਲਗਾਇਆ ਗਿਆ ਆ, ਸਰਾਸਰ ਜੋ ਵੀ ਕੇਰਲਾ ਦੀ ਸਰਕਾਰ ਨੇ ਉਹਨਾਂ ਉੱਤੇ ਆਰੋਪ ਲਗਾਇਆ ਆ, ਇਹ ਸਾਰੀ ਇੱਕ ਸਾਜਿਸ਼ ਆ, ਇੱਕ ਸਾਜਿਸ਼ ਆ ਜਿਹੜੀ ਕਿ ਉਹ ਚਾਹੁੰਦੇ ਆ ਕਿ ਉਸ ਨੂੰ ਅੰਦਰ ਦਿੱਤਾ ਜਾਵੇ। ਅਗਰ ਉਹਨਾਂ ਨੂੰ ਅੰਦਰ ਦਿੱਤਾ ਗਿਆ ਤਾਂ ਅਸੀਂ ਅੰਦਰ ਉਹਨਾਂ ਨੂੰ ਹੋਣ ਵੀ ਨਹੀਂ ਦੇਵਾਂਗੇ, ਚਾਹੇ ਸਾਨੂੰ ਕੁਛ ਵੀ ਕਰਨਾ ਪਵੇ, ਅਸੀਂ ਉਹਨਾਂ ਦੇ ਨਾਲ ਹਾਂ, ਚਾਹੇ ਸਾਨੂੰ ਕੇਰਲਾ ਵੀ ਜਾ ਕੇ ਭੰਨ ਤੋੜ ਕਰਨੀ ਪਵੇ, ਰੋਡਾਂ ਉੱਤੇ ਜਾਮ ਲਾਉਣੇ ਪੈਣ, ਚਾਹੇ ਕੁਛ ਵੀ ਕਰਨਾ ਪਵੇ, ਆਪਣੀਆਂ ਜਾਨਾਂ ਵੀ ਕਿਉਂ ਨਾ ਦੇਣੀਆਂ ਪੈਣ, ਕਿਉਂਕਿ ਅਸੀਂ ਮਸੀਹ ਵਿੱਚ ਹਾਂ। ਅਗਰ ਅਸੀਂ ਮਸੀਹ ਦੇ ਚੇਲੇ ਹਾਂ ਤਾਂ ਅਸੀਂ ਵਫਾਦਾਰੀ ਦੇ ਨਾਲ ਇਹਨਾਂ ਮਸੀਹੀ ਸੰਤਾਂ ਦੇ ਨਾਲ ਵੀ ਅਸੀਂ ਮੋਢੇ ਨਾਲ ਮੋਢਾ ਡਾਹ ਕੇ ਅਸੀਂ ਸੱਚਮੁੱਚ ਹੀ ਉਹਨਾਂ ਨੂੰ ਬਚਾਵਾਂਗੇ, ਚਾਹੇ ਕੁਛ ਵੀ ਕਰਨਾ ਪਏ। ਅੱਜ ਅਸੀਂ ਉਹਨਾਂ ਦੇ ਨਾਲ ਹਾਂ, ਕਦੀ ਵੀ ਉਹਨਾਂ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ। ਮੇਰੀ ਸਾਰੇ ਭੈਣਾਂ ਅਤੇ ਭਰਾਵਾਂ ਅੱਗੇ, ਇਸ ਪੰਜਾਬ ਦੇ ਲੋਕਾਂ ਦੇ ਅੱਗੇ ਬੇਨਤੀ ਆ ਕਿ ਸਾਰੇ ਮੋਢੇ ਨਾਲ ਮੋਢਾ ਡਾਹ ਕੇ ਅਤੇ ਅਸੀਂ ਕੇਰਲਾ ਵੀ ਜਾਣਾ ਪਵੇ ਤਾਂ ਸਾਡੇ ਨਾਲ ਚੱਲ ਕੇ ਅਸੀਂ ਉੱਥੇ ਕੇਰਲਾ ਦੀ ਸਰਕਾਰ ਅੱਗੇ ਰਿਕੁਐਸਟ ਕਰਾਂਗੇ। ਅਗਰ ਉਹ ਸਾਡੀ ਰਿਕੁਐਸਟ ਮੰਨ ਲੈਣਗੇ ਤਾਂ ਵਧੀਆ, ਅਗਰ ਨਹੀਂ ਮੰਨਣਗੇ ਤਾਂ ਸਾਨੂੰ ਜੋ ਵੀ ਕਰਨਾ ਪਵੇ ਅਸੀਂ ਜਾਨ ਦੇਣ ਨੂੰ ਵੀ ਵਫਾਦਾਰ ਹਾਂ। ਹਾਂ, ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੌਕਾ ਦਿੱਤਾ ਕਿ ਅਸੀਂ ਅੱਜ ਉਹਨਾਂ ਦੇ ਨਾਲ ਹਾਂ, ਜਿੱਥੇ ਵੀ ਪਲੇਟਫਾਰਮ 'ਤੇ ਅਸੀਂ ਖੜ੍ਹੇ ਹਾਂ ਵਿਸ਼ਵ ਸਾਹਿਬ ਦੇ ਅਸੀਂ ਬਿਲਕੁਲ ਨਾਲ ਹਾਂ, ਕਦੀ ਵੀ ਅਸੀਂ ਉਹਨਾਂ 'ਤੇ ਕਿਸੇ ਵੀ ਤਰ੍ਹਾਂ ਦੀ ਕੁਆਂਚ ਨਹੀਂ ਆਉਣ ਦੇਵਾਂਗੇ, ਚਾਹੇ ਕੁਛ ਵੀ ਕਰਨਾ ਪਵੇ ਅਸੀਂ ਉਹਨਾਂ ਦੇ ਨਾਲ ਹਾਂ। ਵਿਸ਼ਵ ਫਰੈਂਕੋ ਝੂਠਾ ਪਰਚਾ ਰੱਦ ਕਰੋ, ਝੂਠਾ ਪਰਚਾ ਰੱਦ ਕਰੋ, ਝੂਠਾ ਪਰਚਾ, ਝੂਠਾ ਪਰਚਾ।